ਖੇਲਾਂ ਦੇ ਮਹਾਂਕੁੰਭ ਖੇਲਾਂ ਵਤਨ ਪੰਜਾਬ ਦੀਆਂ 2024 ਸੀਜ਼ਨ ਤੀਜਾ ਤਹਿਤ ਮਾਰਸ਼ਲ ਪਟਿਆਲਾ ਦੇ ਪੋਲੋ ਗਰਾਊਂਡ 'ਚ ਪਹੁੰਚੀ। ਕੈਬਨਿਟ ਮੰਤਰੀ ਡਾਕਟਰ ਬਲਬੀਰ ਅਤੇ ਚੇਤਾ ਸਿੰਘ ਜੋੜੇ ਮਾਜਰਾ ਨੇ ਇਸਦਾ ਸਵਾਗਤ ਕੀਤਾ। ਇਸ ਮੌਕੇ 'ਤੇ ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦਾ ਸੁਪਨਾ ਸੀ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ, ਜਿਸ ਲਈ ਨੌਜਵਾਨਾਂ ਨੂੰ ਸ਼ਿਕਸ਼ਿਤ ਕਰਨਾ ਅਤੇ ਖੇਡਾਂ ਦੇ ਪ੍ਰਤੀ ਜਾਗਰੂਕ ਕਰਨਾ ਵੱਖ ਵੱਖ ਪ੍ਰੋਗਰਾਮ ਚਲਾਏ ਜਾ ਰਹੇ ਨੇ। ਡਾਕਟਰ ਬਲਬੀਰ ਨੇ ਕਿਹਾ ਕਿ ਖੇਡਾਂ 'ਚ ਨੌਜਵਾਨਾਂ ਦੀ ਰੁਚੀ ਹੋਊਗੀ ਤਾਂ ਦੂਜੇ ਗਲਤ ਕੰਮਾਂ 'ਚ ਧਿਆਨ ਨਹੀਂ ਜਾਵੇਗਾ। ਸਾਹਿਬ ਨੇ ਜੋ ਬੀੜਾ ਚੁੱਕਿਆ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਅਤੇ ਅਸੀਂ ਸਾਰੇ ਉਹਨਾਂ ਦੀ ਟੀਮ ਦੇ ਮੈਂਬਰ ਹਾਂ। ਇਹ ਰੰਗਲਾ ਪੰਜਾਬ ਦੀ ਇੱਕ ਝਲਕ ਹੈ ਜੀ। ਬੱਚਿਆਂ ਦੇ ਵਿੱਚ ਇੱਕ ਨਵਾਂ ਜੋਸ਼ ਹੈ, ਮੈਂ ਉਹਨਾਂ ਦੀ ਅੱਖਾਂ ਦੇ ਵਿੱਚ ਰੋਸ਼ਨੀ ਦੇਖਦਾ ਕਿ ਉਹਨਾਂ ਦੇ ਵਿੱਚ ਜਿਵੇਂ ਪਿਛਲੀ ਵਾਰੀ ਪਹਿਲੇ ਵਾਲੇ ਵਿੱਚੋਂ ਵੀ ਜਿਹੜਾ ਪਟਿਆਲਾ ਪਹਿਲੇ ਨੰਬਰ 'ਤੇ ਆਇਆ। ਸੋ ਬੱਚੇ ਜਿਹੜੇ ਹੈਗੇ ਆ ਉਹ ਹੁਣ ਲਗਾਤਾਰ ਨਾ ਜੀ, ਮਤਲਬ 3 ਸਾਲ ਹੋ ਗਏ ਉਹਨਾਂ ਨੂੰ, ਲਗਾਤਾਰ ਉਹ ਮਿਹਨਤ ਕਰਦੇ ਆ ਕਿ ਅਸੀਂ ਅਗਲੀ ਵਾਰੀ ਇਨਾਮ ਮੈਂ ਜਿੱਤਣਾ। ਜਦੋਂ ਇੱਕ ਸਕੂਲ 'ਚੋਂ ਇੱਕ ਬੱਚਾ ਇਨਾਮ ਜਿੱਤ ਕੇ ਆਉਂਦਾ, ਅਗਲੀ ਵਾਰੀ 2 ਤਿਆਰ ਹੋ ਜਾਂਦੇ ਆ, 3 ਤਿਆਰ ਹੋ ਜਾਂਦੇ ਆ। ਅਤੇ ਸਾਡੇ ਮੇਰੇ ਨਾਲ ਬਸਰ ਸਾਹਿਬ ਆ ਜੀ, ਸਾਡੇ ਚੇਅਰਮੈਨ ਸਾਹਿਬ ਮੰਡੀ ਬੋਰਡ ਦੇ, ਇਹਨਾਂ ਨੇ ਮੰਡੀਆਂ ਦੇ ਵਿੱਚ ਇਨਡੋਰ ਗੇਮਸ ਦਾ ਕੀਤਾ। ਸੋ ਅਸੀਂ ਵੀ ਸਾਰੇ ਆਪਣੇ ਲੈਵਲ 'ਤੇ, ਮੇਰੀ ਕੋਸ਼ਿਸ਼ ਆ ਕਿ ਮਹੱਲਾ ਕਲੀਨਿਕ ਹੈ ਜਿੱਥੇ, ਉੱਥੇ ਵੀ ਜਿਹੜਾ ਹੈਗਾ ਬੱਚਿਆਂ ਵਾਸਤੇ ਕੋਈ ਨਾ ਕੋਈ ਸਪੋਰਟਸ ਦਾ, ਜਿੱਥੇ ਕੋਈ ਜਗ੍ਹਾ ਨਹੀਂ ਆ ਜ਼ਿਆਦਾ, ਵਾਲੀਬਾਲ ਦਾ, ਬੈਡਮਿੰਟਨ ਦਾ, ਮਤਲਬ ਅਸੀਂ ਵਾਕਿੰਗ ਟਰੈਕ ਹੋਵੇ, ਉਹਦੇ 'ਚ ਜਿੰਮ ਹੋਵੇ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜਾ ਹੈਗਾ ਫਿਜ਼ੀਕਲ ਫਿਟਨੈਸ ਜਿਹੜੀ ਹੈਗੀ ਹੈ ਨਾ ਜੀ, ਤਾਂ ਕਿ ਲੋਕਾਂ ਨੂੰ ਦਵਾਈਆਂ ਤੋਂ ਬਗੈਰ ਠੀਕ ਕੀਤਾ ਜਾ ਸਕੇ, ਲਾਈਫ ਸਟਾਈਲ ਮੋਡੀਫਿਕੇਸ਼ਨ ਕੀਤੇ ਜਾ ਸਕੇ। ਅਤੇ ਮੈਨੂੰ ਲੱਗਦਾ ਕਿ ਜੇ ਪੰਜਾਬ ਨੂੰ ਆਪਾਂ ਨਸ਼ਿਆਂ ਤੋਂ ਬਚਾਉਣਾ, ਉਹਦੇ ਵਾਸਤੇ ਜ਼ਰੂਰੀ ਆ ਕਿ ਸਾਡੇ ਕੋਲ ਪਿੰਡਾਂ ਵਿੱਚ ਮੁਹੱਲਿਆਂ ਦੇ ਵਿੱਚ ਖੇਡ ਦੇ ਮੈਦਾਨ ਹੋਣ, ਬੱਚੇ ਉੱਥੇ ਆਉਣ ਸ਼ਾਮ ਨੂੰ ਖੇਡਣ। ਜਿਹੜਾ ਬੱਚਾ ਖੇਡ ਕੇ ਆਏਗਾ ਨਾ ਜੀ, ਉਹ ਆਰਾਮ ਨਾਲ ਘਰ ਆ ਕੇ ਰੋਟੀ ਖਾ ਕੇ ਸੌਂ ਜਾਏਗਾ, ਉਹਦੇ ਦਿਮਾਗ 'ਚ ਵੀ ਬੁਰਾ ਖਿਆਲ ਆਉਂਦੇ ਨੇ। ਸੋ ਇਹ ਮੁੱਖ ਮੰਤਰੀ ਸਾਹਿਬ ਦਾ ਬੜਾ ਨਿਵੇਕਲਾ ਵੱਲ, ਮੈਂ ਕਹਿੰਦਾ ਇਹ ਮੈਂਟਲ ਹੈਲਥ ਦਾ ਵੀ ਇਸ਼ੂ ਆ ਜੀ। ਜਿਹੜੇ ਬੱਚੇ ਕੋਈ ਗੇਮ ਖੇਡਣਗੇ, ਇਨਾਮ ਜਿੱਤਣਗੇ, ਉਹਨਾਂ ਨੂੰ ਨੌਕਰੀ ਵੀ ਮਿਲ ਜਾਏਗੀ, ਉਹ ਨਸ਼ਿਆਂ ਤੋਂ ਹਮੇਸ਼ਾ ਲਈ ਦੂਰ ਰਹਿਣਗੇ। ਵੈਸੇ ਵੀ ਜਿਹੜਾ ਬੱਚਾ ਜਦੋਂ ਤੁਸੀਂ ਖੇਡਦੇ ਹੋ, ਕੋਈ ਕਲਚਰਲ ਐਕਟੀਵਿਟੀ 'ਚ ਪਾਰਟੀਸਪੇਟ ਕਰਦੇ ਹੋ, ਤਾਂ ਤੁਹਾਡੀ ਬੋਡੀ ਆਪੇ ਜਿਹੜੇ ਜਿੰਨੇ ਵੀ ਨਸ਼ੇ ਅੰਦਰ ਬਥੇਰੇ ਬਣਦੇ ਆ ਬੋਡੀ ਦੇ, ਉਹਨੂੰ ਅਸੀਂ ਇੰਡੋਰਫਿਨਸ ਕਹਿੰਦੇ ਹਾਂ, ਔਰ ਹਾਰਮੋਨਸ ਆਫ ਜੋਏ ਕਹਿੰਦੇ ਹਾਂ, ਉਹ ਰਿਲੀਜ਼ ਹੁੰਦੇ ਆ। ਡਿਪਰੈਸ਼ਨ 'ਚ ਨਹੀਂ ਜਾਂਦੇ ਲੋਕ, ਜਿਵੇਂ ਬੱਚਿਆਂ ਦੇ ਵਿੱਚ ਇੱਕ ਸੂਸਾਈਡ ਦੀ ਟੈਂਡੈਂਸੀ ਵੱਧ ਰਹੀ ਸੀ ਮੋਬਾਈਲ ਯੂਜ਼ ਕਰਨ ਦੀ। ਸੋ ਬੱਚੇ ਮੋਬਾਈਲ ਤੋਂ ਵੀ ਦੂਰ ਰਹਿੰਦੇ, ਹੋਰ ਜਿਹੜੀਆਂ ਬੁਰੀਆਂ ਆਦਤਾਂ ਉਸ ਤੋਂ ਵੀ ਦੂਰ ਰਹਿੰਦੇ ਆ, ਸਾਰੀਆਂ ਬੁਰੀਆਂ ਆਦਤਾਂ ਤੋਂ। ਇਹ ਮੁੱਖ ਮੰਤਰੀ ਸਾਹਿਬ ਦਾ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ, ਔਰ ਅਸੀਂ ਸਾਰੇ ਉਹਨਾਂ ਦੇ ਜਿਹੜੇ ਟੀਮ ਦੇ ਮੈਂਬਰ ਹੈ। ਸਾਡਾ ਉਪਰਾਲਾ ਹੈ ਕਿ ਜਿਹੜਾ ਪੰਜਾਬ ਨੂੰ ਹੈਗਾ ਉਹ ਖੇਡਾਂ ਦੇ ਜ਼ਰੀਏ ਦੇ ਨਾਲ, ਪੜ੍ਹਾਈ ਦੇ ਜ਼ਰੀਏ ਨਾਲ, ਨੌਕਰੀਆਂ ਦੇ ਕੇ ਤੰਦਰੁਸਤ ਬਣਾਇਆ ਜਾਵੇ, ਔਰ ਜਿਹੜੀ ਮਾਈਗ੍ਰੇਸ਼ਨ, ਜਿਹੜੇ ਬੱਚੇ ਬਾਹਰ ਜਾ ਰਹੇ ਸੀ, ਵਾਪਸ ਆਉਣੇ ਸ਼ੁਰੂ ਹੋ ਗਏ ਜੀ। ਲੁਧਿਆਣੇ 'ਚ ਬਾਹਰੋਂ ਆ ਕੇ ਬੱਚਿਆਂ ਨੇ ਏਜੰਸੀਜ ਖੋਲ੍ਹ ਲਈਆਂ, ਇੱਥੇ ਨੌਕਰੀਆਂ ਕਿੱਦਾਂ ਲੈਣੀਆਂ, ਉਹਦੀ ਟ੍ਰੇਨਿੰਗ ਦੇਣੀ ਸ਼ੁਰੂ ਕਰਤੀ ਆ, ਬਾਹਰੋਂ ਬੱਚੇ ਆ ਰਹੇ ਆ ਜੀ। ਇਹ ਬਹੁਤ ਇੱਕ ਮੈਨੂੰ ਲੱਗਦਾ ਕਿ ਅੱਛਾ ਟ੍ਰੈਂਡ ਹੈ, ਇਹਨੂੰ ਮੇਨਟੇਨ ਕਰਨਾ ਚਾਹੀਦਾ, ਔਰ ਸਾਨੂੰ ਸਾਰਿਆਂ ਨੂੰ ਇਹਦੇ ਯੋਗਦਾਨ ਪਾਉਣਾ ਚਾਹੀਦਾ। ਦੇਖ ਲਓ ਜਿਹੜੇ ਬੱਚਿਆਂ ਨੂੰ, ਜਿਹੜਾ ਪ੍ਰਾਇਮਰੀ ਸਕੂਲ ਦੇ ਬੱਚੇ ਨੂੰ ਇਨਾਮ ਰਾਸ਼ੀ ਮਿਲਦੀ ਹੈ, ਪਹਿਲਾਂ ਸਿਰਫ ਓਲੰਪਿਕ ਵਾਲਿਆਂ ਨੂੰ ਮਿਲਦੀ ਸੀ, ਔਰ ਤਿਆਰੀ ਕਰਨ ਵਾਸਤੇ ਪਹਿਲੀ ਵਾਰੀ ਦੇ ਰਹੇ ਆ, ਖੇਡ ਨਰਸਰੀਆਂ ਪਹਿਲੀ ਵਾਰੀ ਬਣ ਰਹੀਆਂ। ਇਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਨਵੇਂ ਨਿਵੇਕਲੇ ਉਪਰਾਲੇ ਆ, ਉਹਨਾਂ ਦੇ ਦਿਮਾਗ ਦੇ ਵਿੱਚ ਜਿਹੜਾ ਹੈਗਾ ਉਹ ਪੰਜਾਬ ਦਾ ਦਰਦ ਹੈ, ਉਹਦਾ ਪ੍ਰਤੀਕ ਹੈ ਜੀ ਇਹ। ਉਹ ਪੰਜਾਬ ਨੂੰ ਇਸ ਮਤਲਬ ਦਰ ਤੋਂ ਬਾਹਰ ਕੱਢਣਾ ਚਾਹੁੰਦੇ ਆ, ਔਰ ਖੁਸ਼ਹਾਲੀ ਵਾਲੇ ਪਾਸੇ ਲੈ ਕੇ ਜਾਣਾ ਚਾਹੁੰਦੇ ਆ ਜੀ। ਦੇਖੋ ਇੱਕ ਪ੍ਰੋਸੈਸ ਹੈ, ਇਹ ਸ਼ੁਰੂਆਤ ਹੋ ਗਈ ਆ, ਬਹੁਤ ਅੱਛੀ ਸ਼ੁਰੂਆਤ ਹੋਈ ਆ, ਮੋੜਾ ਪੈ ਗਿਆ, ਬਣ ਜਾਏਗਾ ਜੀ, ਜ਼ਰੂਰ ਬਣੇਗਾ, ਪੂਰਾ ਰੰਗਲਾ ਪੰਜਾਬ ਬਣੇਗਾ, ਪੂਰੀ ਫੁੱਲ ਬਲੋਨ ਪਿਕਚਰ ਤੁਹਾਨੂੰ 5 ਸਾਲ 'ਚ ਨਜ਼ਰ ਆ ਜਾਏਗੀ। ਟ੍ਰੇਨਿੰਗ ਵਾਸਤੇ ਦੇ ਰਹੀ ਆ ਹਾਂਜੀ, ਉਹ ਵੀ ਕਰ ਰਹੇ ਹਾਂ ਜੀ, ਉਹ ਵੀ ਕਰ ਰਹੇ ਹਾਂ। ਪਹਿਲਾਂ ਦੇਖੋ ਇਹਦੇ ਵਿੱਚ ਜਿਹੜਾ ਹੈਗਾ, ਜਿਹੜੀ ਸਾਰੀ ਪ੍ਰੋਸੈਸ ਹੁੰਦੀ ਆ, ਸੋ ਸਾਡੀ ਕੋਸ਼ਿਸ਼ ਹੈ ਕਿ ਜਿਹੜੇ ਜਿੱਦਾਂ ਦਿੱਲੀ ਦੇ ਵਿੱਚ ਬਣਿਆ ਨਾ ਜੀ, ਸਵਿਮਿੰਗ ਪੂਲ ਵੀ ਹੋਣ, ਐਸਟ੍ਰੋ ਟਰਫ ਵੀ ਹੋਣ, ਜਿਮਨਾਸਟਿਕਸ ਵਾਸਤੇ ਹੋਵੇ, ਜੇ ਕੋਈ ਸ਼ੂਟਿੰਗ ਕਰਨਾ ਚਾਹੁੰਦਾ, ਇਹ ਸਾਰੀਆਂ ਸਹੂਲਤਾਂ ਦੇਣੀਆਂ। ਇਟ ਵਿਲ ਟੇਕ ਅ ਟਾਈਮ, ਬਟ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਜ਼ਹਿਨ 'ਚ ਹੈ, ਸਾਰਾ ਕੁਛ ਉਹ ਡਿਸਕਸ ਕਰਦੇ ਰਹਿੰਦੇ ਆ,
ਤੇ ਗ੍ਰੈਜੂਅਲੀ ਅਸੀਂ ਕਰ ਰਹੇ ਹਾਂ ਜੀ ਇੱਕ ਕਰਕੇ। ਇਹ ਜਿਹੜੀ ਚੇਂਜ ਹੈ, ਰੋਮ ਵਾਸ ਨੋਟ ਬਿਲਟ ਇਨ ਏ ਡੇ, ਸੋ ਟਾਈਮ ਲੱਗੇਗਾ ਥੋੜ੍ਹਾ ਜਿਹਾ ਜੀ।